ਆਈਲਟਸ ਕਰਕੇ ਬਾਹਰ ਚਲੇ ਜਾਂਦੇ ਆ ਤੇ ਸਾਰੇ ਪਿੰਡਾਂ 'ਚ ਇਹ ਆ ਵੀ ਘਰਾਂ ਦੇ ਘਰ ਖਾਲੀ ਹੋ ਗਏ, ਜਿੰਦੇ ਲੱਗੇ ਪਏ ਆ। ਉਹ ਥੋੜ੍ਹਾ ਜਿਹਾ ਲਿਖਿਆ ਆਪਾਂ, ਨਾਲੇ 2 ਮਿੰਟ ਟਾਈਮ ਪਾਸ ਹੋ ਜੂਗਾ, ਨਾਲੇ ਉਧਰ ਨੂੰ ਟੀਮ ਆ ਜੂਗੀ। ਦੋਨੇ ਟੀਮਾਂ ਜਲਦੀ ਆ ਜਾਣ ਕਿ ਪੀਜੇ ਬਰਗਰ ਖਾਣੇ ਗੱਲ ਨਾ ਕਰਨੀ ਕਿਰਸਾਂ ਦੀ, ਪੀਜੇ ਬਰਗਰ ਖਾਣੇ ਗੱਲ ਨਾ ਕਰਨੀ ਕਿਰਸਾਂ ਦੀ, ਨਹੀਂ ਕੁੱਟਣੀ ਕੌੜੀ ਚੰਗੀ ਲੱਗਦੀ ਚਟਣੀ ਚਿਬੜਾ ਮਿਰਚਾਂ ਦੀ, ਭਾਈਚਾਰਾ ਮਿਲਵਰਤਨ ਉੱਡ ਗਿਆ, ਲੋਪੋ ਵਾਲਾ ਸੁੱਖੀ ਲੋਕ ਨਾ ਛੱਡਣ ਹਿੰਡਾਂ ਨੂੰ, ਬਾਹਰਲੇ ਮੁਲਕਾਂ ਦੀ ਰੌਣਕ ਲੈ ਗਈ ਲੁੱਟ ਕੇ ਪਿੰਡਾਂ ਨੂੰ, ਕੈਨੇਡਾ ਅਮਰੀਕਾ ਦੀ ਰੌਣਕ ਲੈ ਗਈ ਲੁੱਟ ਕੇ ਪਿੰਡਾਂ ਨੂੰ। ਕੁੜੀਆਂ ਕਹਿਣ ਯੂ ਸ਼ੇਪ ਵਾਲ ਕਟਵਾਉਣੇ, ਮੁੰਡਾ ਕਹਿੰਦਾ ਕੰਮ ਨਹੀਂ ਕਰਨਾ ਬਾਪੂ ਚਿੱਟੇ ਲੀੜੇ ਪਾਉਣੇ, ਕੰਨ ਨੂੰ ਫੋਨ ਲਾ ਕੇ ਤੇ ਸੁੱਚ ਛੱਡਦੇ ਮੋਟਰ ਦੀ, ਬਾਬੇ ਹੀ ਬਸ ਚੇਤੇ ਕਰਦੇ ਖੂਹ ਦੀਆਂ ਟਿੰਡਾਂ ਨੂੰ, ਬਾਹਰਲੇ ਮੁਲਕਾਂ ਦੀ ਰੌਣਕ ਲੈ ਗਈ ਲੁੱਟ ਕੇ ਪਿੰਡਾਂ ਨੂੰ, ਆਸਟ੍ਰੇਲੀਆ ਨਿਊਜ਼ੀਲੈਂਡ ਦੀ ਰੌਣਕ ਲੈ ਗਈ ਲੁੱਟ ਕੇ ਪਿੰਡਾਂ ਨੂੰ। ਬੁਲਟ ਦੁੱਗ ਦੁੱਗ ਕਰਦਾ ਫਬਦਾ, ਮੁੰਡਾ ਕਹਿੰਦਾ ਘਰੇ ਜੀ ਨਹੀਂ ਲੱਗਦਾ ਹਰ ਰੋਜ਼ ਹੀ ਸ਼ਹਿਰ ਨੂੰ ਭੱਜਦਾ, ਕੰਨ ਫੜ ਬਾਪੂ ਕੀ ਸਮਝਾਵਣ ਇਹਨਾਂ ਉੜਦੇ ਪਰਿੰਦਾਂ ਨੂੰ। ਬਾਹਰਲੇ ਮੁਲਕਾਂ ਦੀ ਰੌਣਕ ਲੈ ਗਈ ਲੁੱਟ ਕੇ ਪਿੰਡਾਂ ਨੂੰ, ਕੈਨੇਡਾ ਅਮਰੀਕਾ ਦੀ ਰੌਣਕ ਲੈ ਗਈ ਲੁੱਟ ਕੇ ਪਿੰਡਾਂ ਨੂੰ। ਹੁਣ ਪੈਲੀ ਵੇਚਣ ਲੱਗੇ ਵੀ ਗੇੜਾ ਨਹੀਂ ਖਾਂਦੇ, ਪਹਿਲਾਂ ਆਉਂਦੇ ਹੁੰਦੇ ਸੀ ਵੀ ਜਿਹੜੀ ਜ਼ਮੀਨ ਹੈ ਉਹ ਜੱਟ ਦੀ ਮਾਂ, ਅੱਜ ਕੱਲ੍ਹ ਤੇ ਹੁਣ ਬਾਹਰ ਜਾਣਾ ਚਾਹੀਦਾ ਭਾਵੇਂ 2 ਕਿੱਲੇ ਵਿਕ ਜਾਣ। ਉਹ ਵੀ ਸੁਣਿਓ ਕਿ ਸ਼ਹਿਰੀਆਂ ਆ ਬਿਆਨੇ ਕੀਤੇ, ਸ਼ਹਿਰੀਆਂ ਆ ਬਿਆਨੇ ਕੀਤੇ, ਪੈਲੀ ਮਿੰਨ ਲਈ ਰੱਖ ਲੈ ਫੀਤੇ, ਹੌਂਡੀ ਹਿੱਲਣ ਦਿੰਦੇ ਰੋਡਿਆਂ ਵਾਲਿਆ, ਉਹ ਰੱਸੇ ਪਾ ਲੈ ਸਿੰਘਾਂ ਨੂੰ। ਬਾਹਰਲੇ ਮੁਲਕਾਂ ਦੀ ਰੌਣਕ ਲੈ ਗਈ ਲੁੱਟ ਕੇ ਪਿੰਡਾਂ ਨੂੰ, ਕੈਨੇਡਾ ਅਮਰੀਕਾ ਦੀ ਰੌਣਕ ਲੈ ਗਈ ਲੁੱਟ ਕੇ ਪਿੰਡਾਂ ਨੂੰ। ਗੱਲ ਸੱਚੀ ਲੱਗੀ ਤੇ ਤਾੜੀ ਮਾਰ ਦਿਓ ਰਵੀ ਸਾਡਾ ਵੀਰ ਡੋਲੀ ਵਾਲੇ ਜਗਤਾਰ।